Hello dear candidates, welcome to my channel Education Simplified by OCDC. This is Vinod Kumar Garg. So, ਇਹ video ਹੈ PSSB ਵੱਲੋਂ ਜੋ ਇੱਕ update ਹੈ ਉਹਦੇ regarding. ਇਹ ਹੈਗੀ for the candidates ਜਿਨ੍ਹਾਂ ਨੇ ਮਤਲਬ junior draftsman ਦੀ ਪ੍ਰੀਖਿਆ ਦਿੱਤੀ ਸੀਗੀ. ਠੀਕ ਹੈ, ਤਾਂ ਉਹਨਾਂ ਦਾ drawing skill test ਦਾ schedule ਅਤੇ ਉਹਦਾ admit card ਦੇ ਬਾਰੇ ਇਹ update ਹੈਗੀ. ਤਾਂ ਇਸ ਦੇ ਵਿੱਚ ਕੀ ਹੈ, ਇਸ਼ਤਿਹਾਰ ਨੰਬਰ 12 ਆਫ 2021 ਰਾਹੀਂ ਪੰਜਾਬ ਸਰਕਾਰ ਦੇ ਵੱਖ ਵੱਖ ਵਿਭਾਗਾਂ ਵਿੱਚ ਯੂਨੀਅਰ ਡਰਾਫਟਸਮੈਨ ਦੀਆਂ ਜਿਹੜੀਆਂ ਪ੍ਰੀਖਿਆ ਅਸਾਮੀਆਂ ਕੱਢੀਆਂ ਗਈਆਂ ਸੀ 659. ਠੀਕ ਹੈ ਜੀ, ਤਾਂ ਉਹਨਾਂ ਦੇ ਲਈ ਡਰਾਇੰਗ ਸਕਿੱਲ ਟੈਸਟ autocad ਦੀ ਮਿਤੀ ਜਿਹੜੀ ਕਿ 18 ਅਤੇ 19 ਦਸੰਬਰ ਦਿਨ ਸ਼ਨੀਵਾਰ ਅਤੇ ਐਤਵਾਰ ਨੂੰ ਹੋਣ ਸੰਬੰਧੀ, ਠੀਕ ਹੈ, 3/12/2021 ਨੂੰ ਜਨਤਕ ਸੂਚਨਾ ਬੋਰਡ ਦੀ ਵੈਬਸਾਈਟ 'ਤੇ ਅਪਲੋਡ ਕੀਤਾ ਗਿਆ ਸੀ. ਤਾਂ ਕਹਿੰਦਾ ਇਸ ਸਕਿੱਲ ਟੈਸਟ ਲਈ ਪ੍ਰੀਖਿਆ ਕੇਂਦਰ NIITER ਸੈਕਟਰ 26 ਚੰਡੀਗੜ੍ਹ ਦੇ ਵਿੱਚ ਬਣਾਇਆ ਗਿਆ ਹੈ. ਠੀਕ ਹੈ, ਤਾਂ ਕਿਹੜੇ ਕੈਂਡੀਡੇਟ ਨੇ ਜਾਣਾ ਹੈ, ਕਦੋਂ ਜਾਣਾ ਹੈ, ਉਹ ਤੁਸੀਂ ਇਸ ਵਿੱਚ ਜਾਣੋਗੇ. ਹੁਣ ਤਾਂ ਜਨਰਲ ਕੈਟਾਗਰੀ ਮੇਲ ਫੀਮੇਲ ਤਾਂ ਅੰਕ ਇਹਦੇ 'ਚ ਦਰਸਾਏ ਗਏ ਨੇ, ਤੁਸੀਂ ਤਾਂ ਸਕਰੀਨਸ਼ੋਟ ਲੈ ਸਕਦੇ ਹੋ. ਠੀਕ ਹੈ, ਇਸੇ ਤਰ੍ਹਾਂ SC MB SC RO BC, ਠੀਕ ਹੈ, ESM ESM SC ਅਤੇ EWS, ਤਾਂ ਸਾਰਿਆਂ ਦੇ ਮੇਲ ਫੀਮੇਲ ਦੇ ਨੰਬਰ ਇੱਥੇ ਲਿਖੇ ਹੋਏ ਨੇ, ਤੁਸੀਂ ਸਕਰੀਨਸ਼ੋਟ ਲੈ ਕੇ ਚੋਂ ਆਪਣਾ ਦੇਖ ਸਕਦੇ ਹੋ ਵੀ ਤੁਹਾਡਾ ਕਿਹੜੇ 'ਚ ਆਉਂਦਾ ਗਾ. ਤਾਂ ਤੁਸੀਂ ਇਹ ਟੈਸਟ ਦੇਣ ਜਾਣਾ ਗਾ 18 ਤਰੀਕ ਨੂੰ. ਠੀਕ ਹੈ ਜੀ, 18/12 ਯਾਨੀ ਕਿ ਦਿਨ ਸ਼ਨੀਵਾਰ ਨੂੰ. ਓਕੇ, 10 AM ਤੋਂ ਲੈ ਕੇ 11 AM ਟਾਈਮ ਹੈ. ਕੈਂਡੀਡੇਟ ਐਂਟਰੀ ਕਲੋਜ਼ਿੰਗ ਟਾਈਮ 1 ਆਵਰ ਬਿਫੋਰ ਦਾ ਸਟਾਰਟ ਆਫ ਐਗਜ਼ਾਮੀਨੇਸ਼ਨ, ਮਤਲਬ 1 ਘੰਟਾ ਪਹਿਲਾਂ ਗੇਟ ਬੰਦ ਕਰ ਦਿੱਤੇ ਜਾਣਗੇ. ਸੋ 9 ਵਜੇ ਉੱਥੇ ਪਹੁੰਚਣਾ ਜ਼ਰੂਰੀ ਹੈ. ਠੀਕ ਹੈ ਜੀ, ਇਸ ਤੋਂ ਇਲਾਵਾ ਜੂਨੀਅਰ ਡਰਾਫਟਸਮੈਨ ਆਰਕੀਟੈਕਚਰਲ ਲਿਖਤੀ ਪ੍ਰੀਖਿਆ ਵਿੱਚ ਘੱਟ ਤੋਂ ਘੱਟ 40% ਨੰਬਰ ਜਿਨ੍ਹਾਂ ਦੇ ਹੈਗੇ ਨੇ ਉਹ ਸਾਰੇ ਉਮੀਦਵਾਰ ਬੁਲਾਏ ਗਏ ਨੇ. ਇਹਨਾਂ ਦਾ ਵੀ ਟੈਸਟ 18 ਤਰੀਕ ਨੂੰ ਹੈ. ਇਹਨਾਂ ਦੀ ਜਿਹੜੀ ਟਾਈਮਿੰਗ ਆ ਉਹ 10 ਵਜੇ ਤੋਂ ਲੈ ਕੇ 11 ਵਜੇ ਤੱਕ ਹੈ. ਠੀਕ, ਉਸੇ ਤਰ੍ਹਾਂ 1 ਘੰਟਾ ਪਹਿਲਾਂ ਡੋਰ ਕਲੋਜ਼ ਕੀਤਾ ਜਾਊਗਾ, ਤਾਂ ਮਤਲਬ ਤੁਸੀਂ 9 ਵਜੇ ਤੋਂ ਪਹਿਲਾਂ ਉੱਥੇ ਪਹੁੰਚਣਾ, ਆਪਣੇ ਆਪ ਨੂੰ ਜ਼ਰੂਰੀ ਸਮਝਣਾ ਹੈ. ਸੋ ਨੈਕਸਟ ਹੈਗਾ ਜੂਨੀਅਰ ਡਰਾਫਟਸਮੈਨ ਸਿਵਲ. ਠੀਕ ਹੈ ਜੀ, ਤਾਂ ਇਹਦੇ ਵਿੱਚ ਵੀ ਕੀ ਆ, 40% ਨੰਬਰ ਘੱਟੋ ਘੱਟ 48 ਨੰਬਰ ਜਿਹਦੇ ਹੈਗੇ ਨੇ ਅਤੇ ਜਾਂ 48 ਤੋਂ ਉੱਪਰ, ਠੀਕ ਹੈ ਜੀ, ਨੰਬਰ ਨੇ ਜਿਹਨਾਂ ਦੇ, ਤਾਂ ਉਹਨਾਂ ਨੇ ਵੀ ਉਹਦੇ ਵਿੱਚੋਂ ਕੁਝ ਵਿਦਿਆਰਥੀ ਨੇ ਜਾਣਾ ਗਾ 18 ਤਰੀਕ ਨੂੰ ਅਤੇ ਕੁਝ ਨੇ ਜਾਣਾ 19 ਤਰੀਕ ਨੂੰ. ਠੀਕ ਹੈ ਜੀ, ਤਾਂ 18 ਨੂੰ ਜਿਹੜਾ ਟਾਈਮ ਹੈਗਾ ਉਹ ਹੈਗਾ 12 ਤੋਂ 1, 2 ਤੋਂ 3 ਅਤੇ 4 ਤੋਂ 5, 3 ਸ਼ਿਫਟ ਨੇ. 19 ਨੂੰ 10 ਤੋਂ 11 ਅਤੇ 12 ਤੋਂ 1. ਤਾਂ ਕਿੰਨਾ ਨੇ ਜਾਣਾ ਗਾ, ਪਹਿਲਾਂ ਫਰੋਮ 1 ਤੋਂ ਲੈ ਕੇ 130, ਠੀਕ ਹੈ ਜੀ, ਇਹਨਾਂ ਨੇ 18 ਤਰੀਕ ਨੂੰ ਜਾਣਾ, 131 ਤੋਂ 260, 261 ਤੋਂ 390, ਜਿਹੜੇ 391 ਤੋਂ 520 ਨੇ, 521 ਤੋਂ 651 ਨੇ, ਇਹਨਾਂ ਨੇ ਜਾਣਾ 19 ਤਰੀਕ ਨੂੰ. ਸੋ ਇਸ ਤੋਂ ਇਲਾਵਾ ਹੈ ਕਿ ਉਕਤ ਮਿਤੀ ਨੂੰ ਹੋਣ ਵਾਲੇ ਸਕਿੱਲ ਟੈਸਟ ਲਈ ਇੰਸਟਰਕਸ਼ਨ ਜਿਹੜੀ ਹੈਗੀਆਂ ਨੇ ਉਹ ਵੀ ਦਿੱਤੀਆਂ ਹੋਈਆਂ ਨੇ, ਨੁਕਜ਼ਰ ਬੀ ਦੇ ਉੱਪਰ ਤੁਸੀਂ ਪੜ੍ਹ ਲੈਣੀਆਂ ਨੇ. ਡਰਾਇੰਗ ਸਕਿੱਲ ਦੇ ਲਈ ਬੁਲਾਏ ਜਾਣ ਵਾਲੇ ਉਮੀਦਵਾਰ ਦਾ ਐਡਮਿਟ ਕਾਰਡ ਵੈਬਸਾਈਟ ਦੇ ਉੱਪਰ ਉਪਲਬਧ ਹੋ ਚੁੱਕਿਆ ਹੈ, ਉਹ ਤੁਸੀਂ ਅੱਜ ਹੀ ਸਹੀ ਸਮੇਂ ਦੇ ਉੱਪਰ ਡਾਊਨਲੋਡ ਕਰ ਲਵੋ. ਸੋ ਉਮੀਦ ਕਰਦਾ ਇਹ ਜਾਣਕਾਰੀ ਤੁਹਾਨੂੰ ਪਸੰਦ ਆਵੇਗੀ ਅਤੇ ਤੁਹਾਡਾ ਜਿਹੜਾ ਟਾਈਮ ਹੈਗਾ ਉਹ ਬਚ ਜਾਵੇਗਾ, ਤੁਸੀਂ ਸਹੀ ਸਮੇਂ ਦੇ ਉੱਪਰ ਆਪਦਾ ਤਿਆਰੀ ਜਿਹੜੀ ਹੈਗੀ ਉਹ ਕਰ ਪਾਵੋਗੇ. ਸੋ ਥੈਂਕ ਯੂ, ਥੈਂਕਸ ਫੋਰ ਵਾਚਿੰਗ.